ਅੱਲਾ ਨੇ ਸਾਨੂੰ ਜੋ ਮਕਾਮ ਦਿੱਤਾ ਹੈ, ਜੋ ਇੱਜ਼ਤ ਦਿੱਤੀ ਹੈ, ਉਹਦੇ ਪਿੱਛੇ ਇਹ ਰਾਜ਼ ਹੈ ਕਿ ਅਸਾਂ ਕਿਸੇ ਨੂੰ ਆਪਣੇ ਤੋਂ ਕਮਤਰ ਨਹੀਂ ਸਮਝਿਆ। ਹਰ ਬੰਦੇ ਨੂੰ ਇੱਜ਼ਤ ਦਿੱਤੀ ਹੈ, ਹਰ ਬੰਦੇ ਨੂੰ ਅੱਛੇ ਤਰੀਕੇ ਨਾਲ ਬੁਲਾਇਆ ਹੈ, ਹਰ ਬੰਦੇ ਦਾ एहतराम किया है। अच्छी सोच अच्छा मकाम अल्लाह इंसान की सोच के उत्ते फैसले करेंदा है ते साडी सोच साडा रब देख रहा है।